ਅਸੀਂ ਸਾਰੇ ਜਾ ਰਹੇ ਹਾਂ ਜੋ ਮਿਲਣੀ ਤੇ ਵਿਆਹ ਤੋਂ ਬਾਅਦ ਜੋ ਰਸਮ ਹੁੰਦੀ ਹੈ ਮਿਲਣੀ ਉਹ ਕਰਨ ਜਾ ਰਹੇ ਹਾਂ ਕਿਤੇ ਮੇਰੀ ਨਾਨੀ ਜੀ ਆ ਕੇ ਤਿਆਰ ਹੋ ਗਏ ਮੈਂ ਤਾਂ ਵਧੀਆ ਲੱਗ ਰਹੀਆਂ ਘੈਂਟ ਲੱਗ ਰਹੀਆਂ ਠੀਕ ਲੱਗ ਰਹੀ ਹੋਰ ਜਾ ਕੇ ਕੰਪਲੀ ਲਿਆਵਾਂ ਅਸੀਂ ਦੋ ਇੱਕ ਮੇਰਾ ਨਾਲ ਵੀਰਾ ਅਸੀਂ ਇਹ ਸਮਾਨ ਨਾਲ ਜਾਵਾਂਗੇ ਤੇ ਬਾਕੀ ਆ ਗੱਡੀ ਜਾ ਰਹੇ ਨੇ ਸਾਰੇ ਰਿਸ਼ਤੇਦਾਰ ਸਾਰੇ ਆਪਣੇ ਪਰਿਵਾਰ ਮਾਮਾ ਜੀ ਥੋੜੀ ਇਹ ਮਾਮਾ ਜੀ ਨੇ ਤੈਨੂੰ ਪਤਾ ਰਸਤਾ ਤੈਨੂੰ ਪਤਾ ਨਾ ਰਸਤਾ ਆ ਜਾ ਉੱਪਰਾ ਠੀਕ ਹੈ ਜੀ ਠੀਕ ਆ ਚੰਗਾ ਮਾਮਾ ਜੀ ਠੀਕ ਆ ਮਾਮੀ ਠੀਕ ਧਿਆਨ ਨਾਲ ਆਇਓ ਮਾਮੀ ਚੱਲ ਬਲੌਗ ਪਾਓ ਇੱਕ ਲਓ ਜੀ ਅਸੀਂ ਟਰੈਕਟਰ ਜਾ ਰਹੇ ਹਾਂ ਸਮਾਨ ਲੈ ਕੇ ਅਤੇ ਉੱਧਰ ਆਪਣੇ ਹੋਰ ਗੱਡੀ ਜਾ ਰਹੇ ਨੇ ਅਸੀਂ ਸਮਾਨ ਦਾ ਧਿਆਨ ਰੱਖਾਂਗੇ ਕੋਈ ਡਿੱਗ ਨਾ ਜਾਵੇ ਸੋਨੀ ਵੀਰਾ ਨੀਰਜ ਮੈਂ ਵੀ ਜਾ ਰਿਹਾ ਨਾਲ ਇਹ ਪਿੱਛੇ ਸਮਾਨ ਆ ਬੋਲੇ ਸੋਨੇਹਾ ਸਤਿ ਸ਼੍ਰੀ ਅਕਾਲ ਤੂੰ ਬੋਲੇ ਨੀ ਬੋਏ ਕਿਹਦੀ ਤਾਂ ਆਵਾਜ਼ ਨਹੀਂ ਨਿਕਲਦੀ ਬੰਦੂਕਾਂ ਕੀ ਹੈ ਬੈਠਾਂਗੇ ਤਾਂ ਟੁੱਟੂਗਾ ਵਾਹਿਗੁਰੂ ਵਾਹਿਗੁਰੂ ਕਿਰਪਾ ਰੱਖਣਾ ਬਾਬਾ ਜੀ ਸਾਰਿਆਂ ਤੇ ਇਹ ਹੁਣ ਪੈਟਰੋਲ ਪਵਾ ਕੇ ਫਿਰ ਅੱਗੇ ਜਾਵਾਂਗੇ ਤੇ ਬੜੇ ਝਟਕੇ ਲੱਗ ਰਹੇ ਨੇ ਦਰਖਤ ਵੀ ਲੱਗੇ ਦੋ ਤਿੰਨ ਵੀਰੇ ਠੀਕ ਹੈ ਤੂੰ ਮੈਂ ਠੀਕ ਹੈ ਯਾਰ ਵੀਰੇ ਨੇ ਮਾਸਕ ਬੰਨਿਆ ਪਿਆ ਗਰਮੀ ਲੱਗਦੀ ਆ ਉਹ ਨੀਰਜ ਠੀਕ ਆ ਝਟਕੇ ਤਾਂ ਜ਼ਿਆਦਾ ਲੱਗ ਰਹੇ ਨੇ ਚੱਲ ਕੋਈ ਨਹੀਂ ਰਸਤਾ ਹਾਲੇ ਲੰਬਾ ਸਬਰ ਕਰ ਹਰ ਜਾ ਮੈਨੂੰ ਉੱਤੇ ਸਮਾਨ ਚੰਗੀ ਤਰ੍ਹਾਂ ਨਹੀਂ ਬੰਨਿਆ ਉਹ ਸਾਰਾ ਹਿੱਲ ਪਿਆ ਸਾਨੂੰ ਫੜ ਕੇ ਜਾਣਾ ਪੈ ਰਿਹਾ ਝਟਕੇ ਵੀ ਪੂਰੇ ਪੈ ਰਹੇ ਢੋਈ ਦੁੱਖ ਲੱਗ ਗਈ ਮੇਰੀ ਤਾਂ ਸੜਕ ਦੇਖ ਲਓ ਕਿਹੋ ਜਿਹੀ ਆ ਹਨਾ ਵੀਰੇ ਗੱਲ ਸਹੀ ਹੈ ਇਹ ਸਮਾਨ ਨੂੰ ਕੁਝ ਨਹੀਂ ਹੋਣ ਦੇਣਾ ਚਾਹੇ ਸਾਨੂੰ ਵੀ ਹੋ ਜਾਏ ਲੋਬੀ ਨੂੰ ਕੀ ਕਹਿੰਦੇ ਨੇ ਇੰਗਲਿਸ਼ ਚ ਤੈਨੂੰ ਪਤਾ ਨਹੀਂ ਲੋਬੀ ਨੂੰ ਕੀ ਕਹਿੰਦੇ ਨੇ ਇੰਗਲਿਸ਼ ਚ ਪਤਾ ਨੀਗਾ ਅੱਗੇ ਬੱਚੇ ਵੀਰੇ ਇਹ ਤਾਂ ਪਤਾ ਮੈਨੂੰ ਪਤਾ ਨੀ ਸਬਜ਼ੀ ਤੋਂ ਪੁੱਟ ਫਲਾਂ ਜੋ ਪੁੱਟਲਾ ਚਾਹ ਮੂੰਗਫਲੀ ਨੂੰ ਕੀ ਕਹਿੰਦੇ ਨੇ ਮੂੰਗਫਲੀ ਦੇ ਗੀਤ ਕੱਚਾ ਬਤਾ ਇਹਦਾ ਚੱਲ ਰਿਹਾ ਕੱਚਾ ਬਤਾ ਮਿੰਟ ਮਿੰਟ ਹਾਂ ਜਾ ਸੀ ਮੈਨੂੰ ਭੁੱਲ ਗਿਆ ਟਰੈਕਟਰ ਦਾ ਹਾਦਰ ਇੱਕ ਅੱਧੇ ਘੰਟੇ ਦਾ ਸਫ਼ਰ ਆ ਪਰ ਟਰੈਕਟਰ ਠੀਕ ਆ ਵੀਰੇ ਠੀਕ ਆ ਤਰ ਤਾਂ ਹੈ ਨਹੀਂ ਕੋਈ ਉੱਤੇ ਹੁਣ ਅਸੀਂ ਆਪਣੇ ਆਪ ਤੇ ਰੱਖਾਂਗੇ ਅੱਧੇ ਘੰਟੇ ਦਾ ਸਫ਼ਰ ਆ ਪਰ ਗੁੱਜਰ ਵੀ ਕਹਿੰਦੇ ਨੇ ਅੰਗਰੇਜ਼ੀ 'ਚ ਰਬੋਟੇ ਨੂੰ ਰਬੋਟੇ ਨੂੰ ਦੱਸੋ ਬਾਈ ਕੀ ਕਹਿੰਦੇ ਨੇ ਰਬੋਟੇ ਨੂੰ ਕਹਿੰਦੇ ਨੇ ਰਬੋਟੇ ਨੂੰ ਖਰਬੂਜ਼ਾ ਵਾਟਰਮਿਲਨ ਮੇਰੀ ਇੰਗਲਿਸ਼ ਬਹੁਤ ਵੀਕ ਆ ਹਿੰਦੀ 'ਚ ਪੁੱਛੋ ਹਿੰਦੀ 'ਚ ਪੁੱਛੋ ਕੀ ਕਹਿੰਦੇ ਫਲਾਂ ਦੇ ਨਾਮ ਪੁੱਛ ਲਾ ਵੀਰੇ ਫਲਾਂ ਦੇ ਸਾਰੇ ਆਉਂਦੇ ਨੇ ਦਰਖਤ ਤੋਂ ਬਚ ਕੇ ਤੇ ਬਚ ਗਏ ਦਰਖਤ ਤੋਂ ਵੀ ਬਚਣਾ ਪੈਂਦਾ ਦੋ ਤਿੰਨ ਬਾਹਰ ਲੱਗੇ ਮੇਰੇ ਸਿਰ ਤੇ ਰੱਖ ਕੇ
ਆ ਸੋਫਾ ਚੱਕ ਇੱਧਰ ਰੱਖ ਲੈ ਵੀਰੇ ਬੜਾ ਜ਼ਿਆਦਾ ਵਾਟਸ ਅ ਗੇਮ ਤੂੰ ਆਪ ਕੈਸੇ ਹੋ ਆਪ ਕੈਸੇ ਹੋ ਇਹ ਕਿਹੜੀ ਭਾਸ਼ਾ ਚ ਆ ਬ੍ਰਾਜ਼ੀਲ ਬ੍ਰਾਜ਼ੀਲ ਭਾਸ਼ਾ ਚ ਕਿ ਮੈਂ ਥੈਂਕ ਯੂ ਨੂੰ ਕਿ ਮੈਂ ਕਹਾਂਗੇ ਓਬਰੀਗਾਦਰੋ ਤੇ ਓਬਰੀਗਾਦਰੋ ਇਹ ਆਪਾਂ ਕਹਿੰਦੇ ਆ ਇੰਗਲਿਸ਼ ਚ ਆਪਾਂ ਕਹਿੰਦੇ ਆ ਯੂ ਆਰ ਲੁਕਿੰਗ ਸੋ ਬਿਊਟੀਫੁਲ ਹਾਂ ਠੀਕ ਆ ਉਹ ਕਹਿੰਦੇ ਨੇ ਯੂ ਆਰ ਲੁਕਿੰਗ ਸੋ ਲਿੰਦੋ ਯੂ ਆਰ ਲੁਕਿੰਗ ਸੋ ਨਿੰਦੋ ਲਿੰਦੋ ਐਲ ਆਈ ਐਨ ਡੀ ਡਬਲ ਓ ਲਿੰਦੋ ਅੱਛਾ ਠੀਕ ਠੀਕ ਆ ਕੀ ਹੋ ਗਿਆ ਸੰਤੀ ਵੀਰੇ ਜਿਹੜਾ ਗੱਦਾ ਨਾ ਸਾਟੇ ਵੀਰੇ ਕੀ ਹੋ ਗਿਆ ਸੋਫਾ ਖਿਸਕ ਗਿਆ ਸੀ ਥੋੜਾ ਸੋਫਾ ਖਿਸਕ ਗਿਆ ਸੀ ਤਾਂ ਰੋਕਿਆ ਨੌ ਚੱਲ ਬਾਬੇ ਤੋਂ ਉਸ ਦਿਨ ਤੁਸੀਂ ਇੱਕ ਮੁੜੇ ਵੈਂਦਾ ਇੱਕ ਬੰਦਾ ਮੈਂ ਉਸ ਦਿਨ ਨੂੰ ਕਾਹਨੂੰ ਆ ਗੱਡੀ ਮੁੜੇ ਇਹ ਰੁਕਣਾ ਪੈ ਗਿਆ ਹੁਣ ਪਿੱਛੇ ਟੈਂਪੂ ਬੜਾ ਮੱਜਾ ਲੱਦਣ ਲਈ ਤੇ ਤਾਂ ਕਰਕੇ ਰੁਕਣਾ ਪੈ ਗਿਆ ਤੇ ਹੁਣ ਜਾ ਰਹੇ ਹਾਂ ਲਓ ਜੀ ਪਹੁੰਚ ਗਏ ਤੇ ਉਹ ਸਾਹਮਣੇ ਘਰ ਆ ਉੱਥੇ ਲੈ ਕੇ ਜਾਵਣਾ ਸਮਾਨ ਸਮਾਨ ਕਿਹੜਾ ਜਾਵਣਾ ਧਿਆਨ ਨਾਲ ਉੱਤਰ ਮੈਂ ਫਸ ਗਿਆ ਚ ਆਏ ਤੂੰ ਹੀ ਦੁਖਣ ਲੱਗ ਯਾਰ ਮੈਂ ਸਟੰਟ ਦੇਖ ਹੁਣ ਕਿੱਥੋਂ ਦੇ ਨਿਕਲਾਂ ਤੂੰ ਫਸ ਗਿਆ ਕੁਰਕਰੇ ਯੋਗੇ ਹੋ ਗਏ ਮਿਲਣੀ ਕਰਨਾ ਆਇਆ ਚਲੋ ਹੋ ਖੜੇ ਹੁਣ ਗੰਦ ਚ ਆ ਜਾ ਸਾਰਿਆਂ ਨੂੰ ਆਪਣੇ ਮਾਤਾ ਪਿਤਾ ਦਾ ਆਪਣੇ ਪ੍ਰੋਗਰਾਮਾਂ ਦੇ ਵਿੱਚ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ ਸਨਮਾਨ ਹੈ ਉਹ ਬੱਚਿਆਂ ਨਾਲੋਂ ਵੱਧ ਕਰਨਾ ਚਾਹੀਦਾ ਹੈਲੋ ਬਾਏ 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 ਲਓ ਜੀ ਸਾਰਾ ਕੰਮ ਕਰਕੇ ਹੁਣ ਜਾ ਰਿਹਾ ਸੀ ਅਤੇ ਪਿੱਛੇ ਗੱਡੀ ਆ ਰਹੀਆਂ ਸੀ ਖਾਲੀ ਜਾ ਰਿਹਾ ਖੜਿਆ ਹੋਇਆ ਵੀਰੇ ਡਿੱਗਦਾ ਨਹੀਂ ਮੇਰਾ ਮੇਰਾ ਬਣਾ ਤਾਂ ਲਿਆ ਬਣਾ ਲਿਆ ਜਦ ਬੋਲ ਰਿਹਾ ਜੀ ਮੈਨੂੰ ਹੁਣ ਅਸੀਂ ਯਾਰ ਘਰੇ ਅੱਜ ਪੂਰਾ ਇੰਜੋਏ ਕਰਿਆ ਪੂਰੀ ਫੈਮਿਲੀ ਨਾਲ ਇਹ ਤੁਹਾਨੂੰ ਬੱਚੇ ਟਰੈਕਟਰ ਦੀ ਆਵਾਜ਼ ਆ ਰਹੀ ਹੋਊਗੀ ਕਿਉਂਕਿ ਅਸੀਂ ਟਰੈਕਟਰ 'ਤੇ ਜਾ ਰਹੇ ਹਾਂ ਜਾ ਰਿਹਾ ਜਦੋਂ ਤੁਸੀਂ ਵੀਡੀਓ ਵਧੀਆ ਲੱਗੀ ਤਾਂ ਬੈਸਟ ਮੈਨੇ ਇਹ ਆਪਣੇ ਫੈਮਿਲੀ ਲਈ
ਤੁਸੀਂ ਯਾਦਗਿਰੀ ਇਕੱਠੀ ਕਰੀ ਆ ਅਸੀਂ ਜ਼ਿਆਦਾ ਇਕੱਠੀ ਕਰ ਰਿਹਾ ਕੋਈ ਵਲੌਗ ਨਹੀਂਗਾ ਹੈ ਜੇ ਲਾਈਕ ਕਰਨਾ ਲਾਈਕ ਕਰ ਦਿਓ ਜੇ ਵਧੀਆ ਲੱਗੀ ਬਾਕੀ ਅੱਗੇ ਵੀ ਵਲੌਗ ਆਉਂਦੇ ਰਹਿਣਗੇ ਅਤੇ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਬਾਏ ਬਾਏ ਟਾਟਾ।